ਸਤਿ ਸ਼੍ਰੀ ਅਕਾਲ। ਵਰਲਡ ਨਿਊਜ਼ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਗੁਰਿੰਦਰ ਸਿੰਘ। ਖਬਰਾਂ ਦੀ ਸ਼ੁਰੂਆਤ ਕਰ ਲੈਂਦੇ ਹਾਂ ਹੈਡਲਾਈਨਸ ਦੇ ਨਾਲ। ਕੈਨੇਡਾ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਹਾਊਸ ਆਫ ਕਾਮਨਸ ਦੇ ਵਿੱਚ ਦਿੱਤਾ ਵੱਡਾ ਬਿਆਨ। ਕਿਹਾ ਭਾਈ ਹਰਦੀਪ ਸਿੰਘ ਨਿੱਜਰ ਦੇ ਕਤਲ ਦੇ ਪਿੱਛੇ ਭਾਰਤੀ ਏਜੰਸੀਆਂ ਦਾ ਹੱਥ। रूस ने यूक्रेन के शहर लवीव उत्ते किया हवाई हमला। गोदाम दे विच लगी भयानक अग, कई लोग जख्मी। अमरीका दे विच भारतीय ने रैली कढ के जाह्नवी दे लई कीती इंसाफ की मंग। मौत उत्ते हसन वाले पुलिस मुलाजम के खिलाफ कार्रवाई की कीती मंग। ਤੇ ਹੁਣ ਖਬਰਾਂ ਵਿਸਤਾਰ ਦੇ ਨਾਲ। ਕੈਨੇਡਾ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੀ ਇੱਕ ਸਟੇਟਮੈਂਟ ਨੇ ਕਈ ਦੇਸ਼ਾਂ ਦੇ ਵਿੱਚ ਤਰਥੱਲੀ ਮਚਾ ਦਿੱਤੀ ਹੈ। ਦਰਅਸਲ ਹਾਊਸ ਆਫ ਕਾਮਨਸ ਦੇ ਵਿੱਚ ਖੜ ਕੇ ਤੱਥਾਂ ਦੇ ਨਾਲ ਗੱਲ ਕਰਦਿਆਂ ਟਰੂਡੋ ਨੇ ਸਾਫ਼ ਕਰ ਦਿੱਤਾ ਹੈ ਕਿ ਕੈਨੇਡਾ ਦੇ ਵਿੱਚ ਭਾਈ ਹਰਦੀਪ ਸਿੰਘ ਨਿੱਜਰ ਦਾ ਕਤਲ ਕਿਸੇ ਹੋਰ ਨੇ ਨਹੀਂ ਸਗੋਂ ਭਾਰਤ ਸਰਕਾਰ ਦੀਆਂ ਏਜੰਸੀਆਂ ਨੇ ਕਰਵਾਇਆ ਹੈ। ਟਰੂਡੋ ਦੇ ਇਸ ਬਿਆਨ ਤੋਂ ਬਾਅਦ ਭਾਰਤ ਦੀ ਸਿਆਸਤ ਵੀ ਭਖ ਚੁੱਕੀ ਹੈ। ਇਸ ਪੂਰੇ ਘਟਨਾਕ੍ਰਮ ਉੱਤੇ ਪੇਸ਼ ਹੈ ਸਾਡੀ ਇੱਕ ਖਾਸ ਰਿਪੋਰਟ। ਕੈਨੇਡਾ ਦੀ ਪਾਰਲੀਮੈਂਟ ਦੇ ਹਾਊਸ ਆਫ ਕਾਮਨਸ ਨੂੰ ਮੁਖਾਤਿਬ ਹੁੰਦਿਆਂ ਟਰੂਡੋ ਨੇ ਕਿਹਾ ਹੈ ਕਿ ਭਾਈ ਨਿੱਜਰ ਜੋ ਕਿ ਗੁਰਦੁਆਰਾ ਗੁਰੂ ਨਾਨਕ ਸਰੀ ਡੈਲਟਾ ਦੇ ਮੁੱਖ ਸੇਵਾਦਾਰ ਸਨ, ਉਹਨਾਂ ਦਾ ਕਤਲ ਭਾਰਤ ਸਰਕਾਰ ਦੇ ਏਜੰਟਾਂ ਨੇ ਕਰਵਾਇਆ ਹੈ। ਉਹਨਾਂ ਕਿਹਾ ਹੈ ਕਿ ਉਹਨਾਂ ਨੇ ਹਾਲ ਹੀ ਦੇ ਵਿੱਚ ਨਵੀਂ ਦਿੱਲੀ ਵਿਖੇ ਹੋਏ G20 ਸਿਖਰ ਕਾਨਫਰੰਸ ਦੌਰਾਨ ਭਾਰਤ ਦੀ ਇਸ ਕਤਲ ਦੇ ਵਿੱਚ ਸ਼ਮੂਲੀਅਤ ਦਾ ਮੁੱਦਾ ਭਾਰਤ ਦੇ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਦੇ ਕੋਲ ਚੁੱਕਿਆ ਸੀ। ਉਹਨਾਂ ਨੇ ਕਿਹਾ ਹੈ ਕਿ ਉਹ ਇਹ ਗੱਲ ਕੈਨੇਡਾ ਸਰਕਾਰ ਦੇ ਵੱਲੋਂ ਆਪਣੇ ਪੱਧਰ ਉੱਪਰ ਕਰਵਾਈ ਪੜਤਾਲ ਦੇ ਆਧਾਰ ਉੱਤੇ ਕਰ ਰਹੇ ਨੇ। Over the past number of weeks, Canadian security agencies have been actively pursuing credible allegations of a potential link between agents of the government of India and the killing of a Canadian citizen, Hardeep Singh Nijjar. Canada has declared its deep concerns to the top intelligence and security officials of the Indian government. Last week at the G20, I brought them personally and directly to Prime Minister Modi in no uncertain terms. ਟਰੂਡੋ ਨੇ ਅੱਗੇ ਕਿਹਾ ਹੈ ਕਿ ਕੈਨੇਡਾ ਦੀ ਧਰਤੀ ਉੱਤੇ ਕਿਸੇ ਕੈਨੇਡੀਅਨ ਸ਼ਹਿਰੀ ਦੇ ਕਤਲ ਦੇ ਵਿੱਚ ਕਿਸੇ ਵਿਦੇਸ਼ੀ ਸਰਕਾਰ ਦੀ ਸ਼ਮੂਲੀਅਤ ਸਾਹਮਣੇ ਆਉਂਦੀ ਹੈ ਤਾਂ ਇਹ ਉਹਨਾਂ ਦੇ ਮੁਲਕ ਦੀ ਪ੍ਰਭੂਸੱਤਾ ਦੀ ਸਰਾਸਰ ਉਲੰਘਣਾ ਹੈ ਜੋ ਕਿ ਨਾ ਬਰਦਾਸ਼ਤਯੋਗ ਹੈ। ਉਹਨਾਂ ਨੇ ਕਿਹਾ ਹੈ ਕਿ ਕੈਨੇਡਾ ਭਾਰਤ ਉੱਪਰ ਇਹ ਦਬਾਅ ਪਾਵੇਗਾ ਕਿ ਉਹ ਭਾਈ ਨਿੱਜਰ ਦੇ ਕਤਲ ਦੇ ਵਿੱਚ ਚੱਲ ਰਹੀ ਜਾਂਚ ਵਿੱਚ ਸਹਿਯੋਗ ਦੇਵੇ। Any involvement of a foreign government in the killing of a Canadian citizen on Canadian soil is an unacceptable violation of our sovereignty. It is contrary to the fundamental rules by which free, open, and democratic societies conduct themselves. As you would expect, we've been working closely and coordinating with our allies on this very serious matter. In the strongest possible terms, I continue to urge the government of India to cooperate with Canada to get to the bottom of this matter. ਟਰੂਡੋ ਦੀ ਇਸ ਸਟੇਟਮੈਂਟ ਆਉਣ ਤੋਂ ਬਾਅਦ ਮੁਲਕ ਦੇ ਫੋਰਨ ਮਿਨਿਸਟਰ ਮਿਲੇਨੀ ਜੋਲੀ ਨੇ ਐਲਾਨ ਕਰ ਦਿੱਤਾ ਹੈ ਕਿ ਕੈਨੇਡਾ ਨੇ ਭਾਰਤੀ ਡਿਪਲੋਮੈਟ ਨੂੰ ਮੁਲਕ ਦੇ ਵਿੱਚੋਂ ਕੱਢ ਦਿੱਤਾ ਹੈ। ਕਾਰਨ ਇਹ ਦੱਸਿਆ ਗਿਆ ਹੈ ਕਿ ਉਹ ਭਾਰਤ ਦੀ ਖੂਫੀਆ ਏਜੰਸੀ ਰਾਹ ਦੇ ਨਾਲ ਕੰਮ ਕਰਦਾ ਸੀ ਅਤੇ ਕੈਨੇਡਾ ਵਿੱਚ ਇਸ ਏਜੰਸੀ ਦਾ ਮੁਖੀ ਸੀ। For my part, I've had conversations with my counterpart and also I've had conversations with key allies and we'll be working with them. The Prime Minister raised it also with Prime Minister Modi. He raised it with President Biden and Prime Minister Sunak as well. And of course, today we're acting by expelling a key diplomat, but we will get to the bottom of it. ਕੈਨੇਡਾ ਸਰਕਾਰ ਦੀ ਭਾਰਤ ਖਿਲਾਫ ਇਸ ਅਣਕਿਆਸੀ ਅਤੇ ਵੱਡੀ ਕਾਰਵਾਈ ਤੋਂ ਅੱਗ ਬਬੂਲਾ
ਹੋਈ ਭਾਰਤ ਸਰਕਾਰ ਨੇ ਜਵਾਬੀ ਕਾਰਵਾਈ ਕਰਦਿਆਂ ਇੱਕ ਸੀਨੀਅਰ ਕੈਨੇਡੀਅਨ ਡਿਪਲੋਮੈਟ ਨੂੰ ਕੱਢਣ ਦਾ ਐਲਾਨ ਕਰ ਦਿੱਤਾ। ਭਾਰਤ ਦੇ ਵਿਦੇਸ਼ ਮਹਿਕਮੇ ਨੇ ਇਸ ਕੈਨੇਡੀਅਨ ਡਿਪਲੋਮੈਟ ਨੂੰ 5 ਦਿਨਾਂ ਦੇ ਅੰਦਰ ਭਾਰਤ ਛੱਡਣ ਦੇ ਹੁਕਮ ਦਿੱਤੇ ਨੇ। ਇਸ ਤੋਂ ਇਲਾਵਾ ਭਾਰਤ ਨੇ ਨਵੀਂ ਦਿੱਲੀ ਸਥਿਤ ਕੈਨੇਡਾ ਦੇ ਹਾਈ ਕਮਿਸ਼ਨ ਨੂੰ ਤਲਬ ਕਰ ਦਿੱਤਾ। ਕੈਨੇਡਾ ਦੀ ਕਾਰਵਾਈ ਦੇ ਪ੍ਰਤੀਕਰਮ ਵਜੋਂ ਭਾਰਤ ਨੇ ਇੱਕ ਬਿਆਨ ਵੀ ਜਾਰੀ ਕੀਤਾ ਅਤੇ ਟਰੂਡੋ ਦੀ ਕਥਨੀ ਨੂੰ ਬੇਤੁਕਾ ਅਤੇ ਬੇਬੁਨਿਆਦ ਕਿਹਾ। ਭਾਰਤ ਦੇ ਵਿਦੇਸ਼ ਮਹਿਕਮੇ ਨੇ ਬਿਆਨ ਦੇ ਵਿੱਚ ਕਿਹਾ ਹੈ ਕਿ ਕੈਨੇਡਾ ਦੇ ਵਿੱਚ ਕਿਸੇ ਵੀ ਹਿੰਸਾ ਦੇ ਵਿੱਚ ਭਾਰਤ ਦੀ ਸ਼ਮੂਲੀਅਤ ਨਹੀਂ ਹੈ। ਇਸ ਮੁੱਦੇ ਨੂੰ ਲੈ ਕੇ ਹੁਣ ਕੈਨੇਡਾ ਦੇ ਵਿੱਚ तमाम ਵਿਰੋਧੀ ਧਿਰਾਂ ਇਕਜੁੱਟ ਨੇ। ਇਸੇ ਸੰਬੰਧੀ ਕੈਨੇਡਾ ਦੇ ਵਿੱਚ ਐਨਡੀਪੀ ਪਾਰਟੀ ਦੇ ਪ੍ਰਧਾਨ ਸਰਦਾਰ ਜਗਮੀਤ ਸਿੰਘ ਨੇ ਵੀ ਇਸ ਮਾਮਲੇ ਨੂੰ ਲੈ ਕੇ ਭਾਰਤ ਸਰਕਾਰ ਨੂੰ ਘੇਰਿਆ। ਜਗਮੀਤ ਸਿੰਘ ਨੇ ਕਿਹਾ ਹੈ ਕਿ ਭਾਰਤ ਸਰਕਾਰ ਦੀਆਂ ਏਜੰਸੀਆਂ ਦੇ ਵੱਲੋਂ ਜਿਸ ਤਰੀਕੇ ਨਾਲ ਭਾਈ ਨਿੱਜਰ ਦਾ ਕਤਲ ਕੀਤਾ ਗਿਆ ਹੈ, ਇਸ ਮਾਮਲੇ ਦੀ ਹੋਰ ਵੀ ਬਾਰੀਕੀ ਦੇ ਨਾਲ ਜਾਂਚ ਹੋਣੀ ਚਾਹੀਦੀ ਹੈ। ਪੰਜਾਬੀ ਦੇ ਵਿੱਚ ਮੈਂ ਇਹ ਕਹਿਣਾ ਚਾਹੁੰਦਾ ਕਿ ਜੋ ਆਪਾਂ ਅੱਜ ਸੁਣਿਆ, ਸਾਨੂੰ ਸਾਰਿਆਂ ਨੂੰ ਪਤਾ ਸੀਗਾ ਛੋਟੇ ਹੁੰਦੇ ਨੂੰ ਕਿ ਜਿਹੜਾ ਹਿੰਦੁਸਤਾਨ ਦੀ ਹਕੂਮਤ ਬਹੁਤ ਜ਼ੁਲਮ ਕਰਦੇ ਨੇ, ਪਰ ਸਾਨੂੰ ਕਦੇ ਨਹੀਂ ਲੱਗਦਾ ਸੀ ਕਿ ਇੱਥੇ ਆ ਕੇ ਕੈਨੇਡਾ 'ਚ ਇੱਥੇ ਆ ਕੇ ਸਾਨੂੰ ਇਹੋ ਜਿਹਾ ਖਤਰਾ ਹੋ ਸਕਦਾ। ਮੈਂ ਸਾਰਿਆਂ ਨੂੰ ਇਹ ਕਹਿਣਾ ਚਾਹੁੰਦਾ ਕਿ ਮੈਂ ਇੱਥੇ ਹੈਗਾ ਆ ਅਤੇ ਜਿੰਨਾ ਕੁ ਮੇਰਾ ਤਾਕਤ ਹੈਗਾ ਮੈਂ ਹਟੂੰਗਾ ਨਹੀਂ ਜਦ ਤੱਕ ਜਸਟਿਸ ਅਤੇ ਇਨਸਾਫ ਮਿਲੂਗਾ ਇਸ ਮਾਮਲੇ ਦੇ ਵਿੱਚ। ਮੈਂ ਹਟਣਾ ਨਹੀਂ ਹੈਗਾ ਜਦ ਤੱਕ ਸਾਰੇ ਹੀ ਜਿਹੜਾ ਵੀ ਕੋਈ ਲਿੰਕ ਹੋਵੇ ਉਹਦਾ ਪੂਰੀ ਖੋਜ ਕੀਤਾ ਜਾਵੇ ਅਤੇ ਜੋ ਨਿਆਂ ਆ, ਜੋ ਜਸਟਿਸ ਹੈ, ਜੋ ਇਨਸਾਫ ਹੈ, ਉਹ ਕੀਤਾ ਜਾਵੇ। ਕੰਜ਼ਰਵੇਟਿਵ ਪਾਰਟੀ ਦੇ ਆਗੂ ਪੀਰੇ ਪੋਲੀਵਰ ਨੇ ਵੀ ਇਸ ਸੰਬੰਧੀ ਫੈਡਰਲ ਸਰਕਾਰ ਦੇ ਨਾਲ ਸਹਿਮਤੀ ਜਤਾਈ। ਉਹਨਾਂ ਕਿਹਾ ਹੈ ਕਿ ਇਸ ਮਾਮਲੇ ਨੂੰ ਹੋਰ ਵੀ ਬਾਰੀਕੀ ਨਾਲ ਜਾਂਚਿਆ ਜਾਣਾ ਚਾਹੀਦਾ ਹੈ ਤਾਂ ਕਿ ਪਤਾ ਲੱਗੇ ਕਿ ਆਖਿਰ ਭਾਰਤੀ ਏਜੰਸੀਆਂ ਨੇ ਕਿਸ ਤਰੀਕੇ ਦੇ ਨਾਲ ਭਾਈ ਨਿੱਜਰ ਦਾ ਕਤਲ ਕੀਤਾ। If these allegations are true, they represent an outrageous affront to Canada's sovereignty. Our citizens must be safe from extrajudicial killings of all kinds, most of all from foreign governments. Canadians deserve to be protected on Canadian soil. We call on the Indian government to act with utmost transparency as authorities investigate this murder, because the truth must come out. We must know who performed the assassination and who was behind the assassination. Conservatives will continue to work to get these answers. ਇਸ ਮਾਮਲੇ ਨੂੰ ਲੈ ਕੇ ਹੁਣ ਪੰਜਾਬ ਦੇ ਵਿੱਚ ਵੀ ਸਿਆਸਤ ਭਖ ਚੁੱਕੀ ਹੈ। ਦਲ ਖਾਲਸਾ ਦੇ ਵੱਲੋਂ ਇਸ ਸੰਬੰਧੀ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਕਿਹਾ ਗਿਆ ਹੈ ਕਿ ਉਹਨਾਂ ਨੂੰ ਪਹਿਲਾਂ ਹੀ ਸ਼ੱਕ ਸੀ ਕਿ ਇਹ ਕਾਰਾ ਭਾਰਤ ਸਰਕਾਰ ਦੀਆਂ ਏਜੰਸੀਆਂ ਨੇ ਹੀ ਕੀਤਾ ਹੈ। G20 ਦੇ ਮੌਕੇ ਭਾਰਤ ਆ ਕੇ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਇਹ ਗੱਲ ਆਮਨੇ ਸਾਹਮਣੇ ਬਹਿ ਕੇ ਅੱਖ 'ਚ ਅੱਖ ਪਾ ਕੇ ਕਹੀ ਹੈ ਕਿ ਤੁਹਾਡੀਆਂ ਏਜੰਸੀਜ਼ ਸਾਡੇ ਮੁਲਕ ਦੇ ਵਿੱਚ ਇੰਟਰਫੇਅਰ ਕਰ ਰਹੀਆਂ ਨੇ, ਤੁਹਾਡੀਆਂ ਏਜੰਸੀਜ਼ ਦਾ ਭਾਈ ਨਿੱਜਰ ਦੇ ਕਤਲ ਦੇ ਪਿੱਛੇ ਰੋਲ ਹੈ, ਭੂਮਿਕਾ ਹੈ। ਫਿਰ ਉਹਨੇ ਇਹ ਗੱਲ US ਪ੍ਰੈਜ਼ੀਡੈਂਟ ਨੂੰ ਕਹੀ ਹੈ G20 ਦੇ ਮੌਕੇ, ਫਿਰ UK ਦੇ ਪ੍ਰਾਈਮ ਮਿਨਿਸਟਰ ਨੂੰ ਕਹੀ ਹੈ। 3 ਮੋਸਟ ਪਾਵਰਫੁਲ ਕੰਟਰੀਜ਼ ਦੇ ਹੈਡਸ ਨੂੰ ਕਹਿਣ ਤੋਂ ਬਾਅਦ ਉਹ ਵਾਪਸ ਗਏ। ਉਹਨਾਂ ਨੇ ਆਪਣੇ ਸਾਥੀਆਂ ਨੂੰ, ਮੰਤਰੀਆਂ ਨੂੰ ਅਤੇ ਆਪਣੀ ਆਵਾਮ ਨੂੰ ਗੱਲ ਕਹੀ ਹੈ। ਇਹ ਉਹ ਗੱਲ ਹੈ ਜਿਹੜੀ ਸਿੱਖ ਕੌਮ ਪੰਜਾਬ ਵਿੱਚ ਅਤੇ ਵਿਦੇਸ਼ਾਂ ਵਿੱਚ ਉਸ ਦਿਨ ਤੋਂ ਕਹਿ ਰਹੀ ਹੈ ਜਿਸ ਦਿਨ ਦਾ ਭਾਈ ਪਰਮਜੀਤ ਸਿੰਘ ਪੰਜਵੜ ਨੂੰ 6 ਮਈ ਨੂੰ ਲਾਹੌਰ ਦੇ ਵਿੱਚ ਗੋਲੀਆਂ ਮਾਰ ਕੇ ਉਸ ਦਾ ਕਤਲ ਕੀਤਾ ਗਿਆ ਸੀ। ਇਮੀਡੀਏਟਲੀ 1.5 ਮਹੀਨੇ ਬਾਅਦ 18 ਜੂਨ ਨੂੰ ਭਾਈ ਨਿੱਜਰ ਨੂੰ ਗੋਲੀਆਂ ਮਾਰੀਆਂ ਗਈਆਂ। ਇਤਿਹਾਸ ਦੇ ਵਿੱਚ ਇਹ ਪਹਿਲੀ ਵਾਰ ਹੋ ਰਿਹਾ ਹੈ ਕਿ ਕੈਨੇਡਾ ਦੀ ਸਰਕਾਰ ਇਸ ਤਰ੍ਹਾਂ ਭਾਰਤ ਨਾਲ ਕਦੇ ਆਮੋ ਸਾਹਮਣੇ ਹੋਈ ਹੋਵੇ। ਇਸ ਵਰਤਾਰੇ ਦੇ ਨਾਲ ਦੁਨੀਆ ਦੀ ਰਾਜਨੀਤੀ ਵਿੱਚ ਸਨਸਨੀ ਫੈਲ ਚੁੱਕੀ ਹੈ ਅਤੇ ਕੈਨੇਡਾ ਅਤੇ ਭਾਰਤ ਸੰਘ ਵਿਚਕਾਰ ਵੱਡੀ ਤਲਖੀ ਵਾਲਾ ਮਾਹੌਲ ਪੈਦਾ ਹੋ ਗਿਆ ਹੈ। ਕੌਮਾਂਤਰੀ ਸਿਆਸੀ ਚਿੰਤਕਾਂ ਦਾ ਕਹਿਣਾ ਹੈ ਕਿ ਕੈਨੇਡਾ ਭਾਰਤ ਦੁਵੱਲੇ ਰਿਸ਼ਤੇ ਆਪਣੇ ਹੁਣ ਤੱਕ ਦੇ ਸਭ ਤੋਂ ਮਾੜੇ ਦੌਰ ਦੇ ਵਿੱਚੋਂ ਗੁਜ਼ਰ ਰਹੇ ਨੇ। ਭਾਰਤ ਸਰਕਾਰ ਹੁਣ ਤੱਕ ਪਾਕਿਸਤਾਨ ਨੂੰ ਕੌਮਾਂਤਰੀ ਮੰਚਾਂ ਉੱਪਰ ਇਹ ਦੋਸ਼ ਲਾ ਕੇ ਘੇਰਦੀ ਆਈ ਹੈ ਕਿ ਉਹ ਭਾਰਤ ਵਿੱਚ ਅੱਤਵਾਦ ਫੈਲਾ ਰਿਹਾ ਹੈ। ਹੁਣ ਟਰੂਡੋ ਨੇ ਭਾਰਤ ਉੱਪਰ ਕੈਨੇਡਾ ਦੀ ਧਰਤੀ ਉੱਤੇ ਹਿੰਸਾ ਫੈਲਾਉਣ ਦਾ ਦੋਸ਼ ਲਾ ਕੇ ਭਾਰਤ ਨੂੰ ਕਟਹਿਰੇ ਦੇ ਵਿੱਚ ਖੜਾ ਕਰਕੇ ਪੂਰੀ ਦੁਨੀਆ ਨੂੰ ਹਿਲਾ ਕੇ ਰੱਖ ਦਿੱਤਾ। ਦੁਨੀਆ ਦੇ ਵੱਡੇ ਮੀਡੀਆ ਅਦਾਰਿਆਂ ਜਿਵੇਂ ਕਿ BBC, ਦਾ ਗਾਰਡੀਅਨ ਅਤੇ ਦਾ
ਨਿਊਯਾਰਕ ਟਾਈਮਜ਼ ਨੇ ਇਸ ਘਟਨਾ ਚੱਕਰ ਸੰਬੰਧੀ ਖਬਰਾਂ ਨੂੰ ਪ੍ਰਮੁੱਖਤਾ ਨਾਲ ਨਸ਼ਰ ਕੀਤਾ ਹੈ। ਕੈਨੇਡਾ ਤੇ ਆਸਟ੍ਰੇਲੀਆ ਵਿੱਚ ਹਿੰਦੂ ਮੰਦਰਾਂ ਦੀ ਹੋ ਰਹੀ ਕਥਿਤ ਬੇਅਦਬੀ ਨੂੰ ਵੀ ਸਿੱਖ ਆਗੂਆਂ ਦੇ ਕਤਲਾਂ ਦੀ ਲੜੀ ਵਿੱਚ ਰੱਖ ਕੇ ਵੇਖਿਆ ਜਾ ਰਿਹਾ ਹੈ। ਦੱਸ ਦਈਏ ਕਿ ਹਾਲ ਹੀ ਦੇ ਵਿੱਚ ਆਸਟ੍ਰੇਲੀਆ ਦੇ ਵਿੱਚ ਵੀ ਇੱਕ ਮਾਮਲਾ ਸਾਹਮਣੇ ਆਇਆ ਜਿੱਥੇ ਕਿ ਹਿੰਦੂ ਮੰਦਿਰ ਦੇ ਬਾਹਰ ਸਿੱਖਾਂ ਨੂੰ ਬਦਨਾਮ ਕਰਨ ਦੇ ਲਈ ਕੁਝ ਨਾਅਰੇ ਅਤੇ ਪੋਸਟਰ ਲਾਏ ਗਏ ਸਨ। ਪਰ ਜਾਂਚ ਦੇ ਵਿੱਚ ਇਹ ਗੱਲ ਸਾਹਮਣੇ ਆਈ ਹੈ ਕਿ ਇਹ ਵਾਰਦਾਤ ਸਿੱਖਾਂ ਦੇ ਵੱਲੋਂ ਨਹੀਂ ਸਗੋਂ ਖੁਦ ਮੰਦਿਰ ਦੇ ਪ੍ਰਬੰਧਕਾਂ ਵੱਲੋਂ ਹੀ ਕੀਤੀ ਗਈ ਸੀ ਤਾਂ ਕਿ ਸਿੱਖਾਂ ਨੂੰ ਬਦਨਾਮ ਕੀਤਾ ਜਾ ਸਕੇ। ਆਸਟ੍ਰੇਲੀਆ ਦੀ ਸਰਕਾਰ ਵੱਲੋਂ ਇੱਕ ਪੁਲਿਸ ਜਾਂਚ ਦੇ ਦੌਰਾਨ ਦੱਸਿਆ ਗਿਆ ਕਿ ਬ੍ਰਿਸਬੇਨ ਦੇ ਅੰਦਰ ਹਿੰਦੂ ਮੰਦਰਾਂ ਦੇ ਬਾਹਰ ਖਾਲਿਸਤਾਨ ਦੇ ਨਾਅਰੇ ਲਿਖਣ ਦਾ ਜਿਹੜਾ ਮਾਮਲਾ ਵਾ ਉਸ ਦੇ ਵਿੱਚ ਇਹ ਗੱਲ ਕਲੀਅਰ ਕਰ ਦਿੱਤੀ ਗਈ ਆ ਕਿ ਇਹ ਜਿਹੜੀ ਉਸ ਮੰਦਿਰ ਦੇ ਨਾਲ ਸੰਬੰਧਿਤ ਲੋਕ ਹੀ ਇਸ ਵਿੱਚ ਸ਼ਾਮਲ ਸੀ। ਉਹਨਾਂ ਨੇ ਇਹਦੇ ਵਿੱਚ ਸ਼ਬਦ ਵਰਤਿਆ ਕਿ ਹਿੰਦੂ ਜਿਹੜੇ ਆ ਉਹ ਇਸ ਵਿੱਚ ਸ਼ਾਮਲ ਸਨ। ਸੋ ਇਹ ਗੱਲ ਬੜੀ ਇੱਕ ਫਿਕਰਮੰਦੀ ਵਾਲੀ ਆ। ਇਹ ਵੀ ਜ਼ਿਕਰ ਕਰਦਾ ਵਾ ਜਿਹੜਾ ਉਹ ਆਸਟ੍ਰੇਲੀਆ ਦਾ ਜਿਹੜਾ ਪੁਲਿਸ ਅਫਸਰ ਕਿ ਜਦੋਂ ਨਾਅਰੇ ਲਿਖੇ ਗਏ ਉਦੋਂ ਕੈਮਰੇ 6:30 ਵਜੇ ਬੰਦ ਕਰ ਦਿੱਤੇ ਜਾਂਦੇ ਆ। ਸੋ ਇਹ ਜਿਹੜੀਆਂ ਘਟਨਾਵਾਂ ਤੇ ਤੀਸਰੀ ਘਟਨਾ ਜਿਹੜੀ ਆ ਜਿਹੜਾ ਇੰਗਲੈਂਡ ਦਾ ਜਿਹੜਾ ਪ੍ਰਧਾਨ ਮੰਤਰੀ ਸੁਨਕ ਆ ਉਹ ਇਹ ਗੱਲ ਦੇਸ਼ ਨੂੰ ਪੁੱਛਦਾ ਹੈ ਕਿ ਜਿਹੜਾ ਜੱਗੀ ਜੌਲ ਦੀ ਜਿਹੜੀ ਗ੍ਰਿਫਤਾਰੀ ਨਜਾਇਜ਼ ਉਸ ਦੇ ਬਾਰੇ ਦੇਸ਼ ਦੱਸੇ ਤਾਂ ਉੱਥੇ ਮੋਦੀ ਸਾਹਿਬ ਤੇ ਉਹਨਾਂ ਦਾ ਸਾਰਾ ਜਿਹੜਾ ਤੰਤਰ ਹੈ ਉਹ ਇਸ ਬਾਰੇ ਕੋਈ ਜਵਾਬ ਨਹੀਂ ਦਿੰਦਾ। ਇਹ ਬੜੀ ਹੀ ਫਿਕਰਮੰਦੀ ਵਾਲੀਆਂ ਖਬਰਾਂ ਨੇ। ਦੱਸ ਦਈਏ ਕਿ ਇਹ ਚੰਗਿਆੜੀ ਯਕਦਮ ਨਹੀਂ ਭੜਕੀ, ਇਹ ਕੁਝ ਦਿਨਾਂ ਤੋਂ ਧੁਖ ਰਹੀ ਸੀ। ਜਸਟਿਨ ਟਰੂਡੋ ਅਜੇ ਕੁਝ ਦਿਨ ਪਹਿਲਾਂ ਹੀ G20 ਸਿਖਰ ਸੰਮੇਲਨ ਦੇ ਵਿੱਚ ਹਿੱਸਾ ਲੈਣ ਲਈ ਭਾਰਤ ਦੀ ਰਾਜਧਾਨੀ ਨਵੀਂ ਦਿੱਲੀ ਆਏ ਸਨ, ਪਰ ਇਹ ਦੌਰਾ ਕੁਝ ਕਾਰਨਾਂ ਕਰਕੇ ਉਹਨਾਂ ਲਈ ਕੋਈ ਵਧੀਆ ਨਹੀਂ ਰਿਹਾ। ਟਰੂਡੋ ਅਜੇ ਨਵੀਂ ਦਿੱਲੀ ਵਿੱਚ ਮੋਦੀ ਦੇ ਨਾਲ ਮੀਟਿੰਗ ਕਰਕੇ ਹਟੇ ਹੀ ਸਨ ਕਿ ਸਰੀ ਦੇ ਗੁਰੂ ਘਰ ਜਿੱਥੇ ਭਾਈ ਨਿੱਜਰ ਦੀ ਸ਼ਹਾਦਤ ਹੋਈ ਸੀ 10 ਨਵੰਬਰ ਨੂੰ ਖਾਲਿਸਤਾਨ ਦੀ ਹੋਈ ਰਾਇਸ਼ੁਮਾਰੀ ਵਿੱਚ ਸਿੱਖਾਂ ਦਾ ਰਿਕਾਰਡ ਤੋੜ ਇਕੱਠ ਉੱਥੇ ਹੋਇਆ। ਕੁੱਲ 1,35,000 ਸੰਗਤ ਨੇ ਪੰਜਾਬ ਦੀ ਆਜ਼ਾਦੀ ਦੇ ਹੱਕ ਦੇ ਵਿੱਚ ਵੋਟ ਪਾਈ। ਇਸ ਸਰਗਰਮੀ ਦਾ ਵੀ ਭਾਰਤ ਸਰਕਾਰ ਨੇ ਵਿਰੋਧ ਕੀਤਾ ਸੀ। G20 ਕਾਨਫਰੰਸ ਤੋਂ ਕੁਝ ਦਿਨ ਪਹਿਲਾਂ ਕੈਨੇਡਾ ਨੇ ਭਾਰਤ ਦੇ ਨਾਲ ਵਪਾਰ ਸੰਬੰਧੀ ਤਜਵੀਜ਼ਸ਼ੁਦਾ ਗੱਲਬਾਤ ਤੋਂ ਵੀ ਪਾਸਾ ਵੱਟ ਲਿਆ ਸੀ। ਕੈਨੇਡਾ ਦਾ ਇਹ ਕਦਮ ਵੀ ਅਣਕਿਆਸਿਆ ਸੀ ਕਿਉਂਕਿ ਅਜੇ 3 ਮਹੀਨੇ ਪਹਿਲਾਂ ਹੀ ਦੋਹਾਂ ਮੁਲਕਾਂ ਨੇ ਕਿਹਾ ਸੀ ਕਿ ਉਹ ਇਸ ਸਾਲ ਇਸ ਦਿਸ਼ਾ ਵਿੱਚ ਇੱਕ ਸ਼ੁਰੂਆਤੀ ਸਮਝੌਤਾ ਕਰਨਾ ਚਾਹੁੰਦੇ ਨੇ। ਟਰੂਡੋ ਦੇ ਭਾਈ ਨਿੱਜਰ ਸੰਬੰਧੀ ਬਿਆਨ ਤੋਂ 2 ਦਿਨ ਪਹਿਲਾਂ ਹੀ ਕੈਨੇਡਾ ਸਰਕਾਰ ਨੇ ਭਾਰਤ ਵਿੱਚ ਆਪਣੇ ਵਪਾਰ ਮਿਸ਼ਨ ਨੂੰ ਮੁਲਤਵੀ ਕਰ ਦਿੱਤਾ ਸੀ। ਦੁਨੀਆ ਦੇ ਟਿੱਪਣੀਕਾਰਾਂ ਦੇ ਮੁਤਾਬਕ ਤਾਜ਼ੇ ਘਟਨਾ ਚੱਕਰ ਤੋਂ ਬਾਅਦ ਦੋਹਾਂ ਮੁਲਕਾਂ ਦੇ ਆਪਸੀ ਵਪਾਰ ਦੇ ਭਵਿੱਖ ਉੱਪਰ ਸਵਾਲੀਆ ਨਿਸ਼ਾਨ ਲੱਗ ਗਿਆ ਹੈ ਅਤੇ ਇਹ ਰਿਸ਼ਤੇ ਟੁੱਟਣ ਦੀ ਪੁਰਜ਼ੋਰ ਸੰਭਾਵਨਾ ਹੈ। ਕੈਨੇਡਾ ਦੇ ਸਿੱਖਾਂ ਦੇ ਵੱਲੋਂ ਲੰਮੇ ਸਮੇਂ ਪੰਜਾਬ ਦੇ ਵਿੱਚ ਆਪਣੇ ਹੱਕ ਲੈਣ ਲਈ ਕੀਤੀਆਂ ਜਾ ਰਹੀਆਂ ਸਰਗਰਮੀਆਂ ਭਾਰਤ ਸਰਕਾਰ ਦੀਆਂ ਅੱਖਾਂ ਦੇ ਵਿੱਚ ਰੜਕਦੀਆਂ ਰਹੀਆਂ ਨੇ। ਇਹਨਾਂ ਸਰਗਰਮੀਆਂ ਦਾ ਵਿਰੋਧ ਭਾਰਤ ਸਰਕਾਰ ਗਾਹੇ ਬਗਾਹੇ ਕਰਦੀ ਰਹੀ ਹੈ ਅਤੇ ਕੈਨੇਡਾ ਉੱਪਰ ਖਾਲਿਸਤਾਨ ਦੀ ਮੰਗ ਕਰਦੇ ਸਿੱਖਾਂ ਨੂੰ ਪਨਾਹ ਦੇਣ ਦੇ ਇਲਜ਼ਾਮ ਵੀ ਲਾਉਂਦੀ ਰਹੀ ਹੈ। ਕੈਨੇਡਾ ਦੀ ਸਰਕਾਰ ਵੀ ਇਹਨਾਂ ਦੋਸ਼ਾਂ ਦਾ ਡਟ ਕੇ ਜਵਾਬ ਦਿੰਦੀ ਰਹੀ ਹੈ ਅਤੇ ਇਸ ਨੂੰ ਵਿਚਾਰਾਂ ਦੇ ਪ੍ਰਗਟਾਵੇ ਦੀ ਆਜ਼ਾਦੀ ਅਤੇ ਜਮਹੂਰੀਅਤ ਦੀ ਰਾਖੀ ਅਤੇ ਸੱਭਿਅਕ ਮੁਲਕ ਦੇ ਤੌਰ ਤੇ ਪ੍ਰਦਰਸ਼ਿਤ ਕਰਦੀ ਰਹੀ ਹੈ। G20 ਕਾਨਫਰੰਸ ਦੌਰਾਨ ਵੀ ਟਰੂਡੋ ਦੀ ਜਦੋਂ ਮੋਦੀ ਨਾਲ ਗੱਲਬਾਤ ਹੋਈ ਤਾਂ ਮੋਦੀ ਨੇ ਉਹਨਾਂ ਦੇ ਕੋਲ ਇਹ ਮੁੱਦਾ ਚੁੱਕਿਆ ਕਿ ਕੈਨੇਡਾ ਖਾਲਿਸਤਾਨ ਦੀ ਮੰਗ ਕਰਦੇ ਸਿੱਖਾਂ ਪ੍ਰਤੀ ਨਰਮੀ ਵਰਤਦਾ ਹੈ। ਟਰੂਡੋ ਨੇ ਉਹਨਾਂ ਦੇ ਕੋਲ ਇਹ ਮੁੱਦਾ ਚੁੱਕਿਆ ਹੈ ਕਿ ਭਾਰਤ ਕੈਨੇਡਾ ਦੇ ਅੰਦਰੂਨੀ ਮਾਮਲਿਆਂ ਦੇ ਵਿੱਚ ਦਖਲਅੰਦਾਜ਼ੀ ਕਰਦਾ ਹੈ। ਟਰੂਡੋ ਦਾ ਇਸ਼ਾਰਾ ਭਾਰਤ ਵੱਲੋਂ ਕੈਨੇਡਾ ਵਿੱਚ ਆਪਣੇ ਖੂਫੀਆ ਤੰਤਰ ਦੇ ਵੱਡੇ ਪੱਧਰ ਉੱਤੇ ਵਿਛਾਏ ਜਾਲ ਵੱਲ ਸੀ। ਟਰੂਡੋ ਨੇ ਆਪਣੇ ਤਾਜ਼ਾ ਬਿਆਨ ਦੇ ਵਿੱਚ ਇਹ ਵੀ ਕਿਹਾ ਹੈ ਕਿ ਭਾਈ ਨਿੱਜਰ ਦਾ ਕਤਲ ਵੀ ਇਸ ਖੂਫੀਆ ਤੰਤਰ ਨੇ ਕੀਤਾ ਹੈ। ਕੈਨੇਡਾ ਦੀਆਂ ਸਿੱਖ ਜਥੇਬੰਦੀਆਂ ਪਹਿਲਾਂ ਹੀ ਖੂਫੀਆ ਤੰਤਰ ਦੇ ਇਸ ਫੈਲੇ ਜਾਲ ਸੰਬੰਧੀ ਆਪਣੀ ਚਿੰਤਾ ਕੈਨੇਡੀਅਨ ਸਰਕਾਰ ਕੋਲ ਜ਼ਾਹਰ ਕਰ ਚੁੱਕੀਆਂ ਨੇ। ਰੂਸ ਅਤੇ ਯੂਕਰੇਨ ਦੇ ਵਿਚਾਲੇ ਚੱਲ ਰਹੀ ਜੰਗ ਰੁਕਣ ਦਾ ਨਾਮ ਨਹੀਂ ਲੈ ਰਹੀ। ਇੱਕ ਵਾਰ ਫਿਰ ਪੱਛਮੀ ਯੂਕਰੇਨ ਦਾ ਲਵੀਵ ਸ਼ਹਿਰ ਮੰਗਲਵਾਰ ਤੜਕੇ ਧਮਾਕਿਆਂ ਦੇ ਨਾਲ ਹਿੱਲ ਗਿਆ। ਸਥਾਨਕ ਅਧਿਕਾਰੀਆਂ ਨੇ ਦੱਸਿਆ ਹੈ ਕਿ ਰੂਸੀ ਹਵਾਈ ਹਮਲੇ ਦੇ ਵਿੱਚ ਇੱਕ ਵਿਅਕਤੀ ਜ਼ਖਮੀ ਹੋਇਆ ਅਤੇ ਇੱਕ ਉਦਯੋਗਿਕ ਗੋਦਾਮ ਦੇ ਵਿੱਚ ਅੱਗ ਲੱਗੀ। ਲਵੀਵ ਖੇਤਰ ਦੇ ਗਵਰਨਰ ਨੇ ਕਿਹਾ ਹੈ ਕਿ ਲਵੀਵ ਦੇ ਵਿੱਚ ਹਮਲੇ ਤੋਂ ਬਾਅਦ ਇੱਕ ਔਰਤ ਅਤੇ ਇੱਕ ਆਦਮੀ ਮਲਬੇ ਹੇਠ ਦਬੇ ਮਿਲੇ। ਸ਼ੁਰੂਆਤੀ ਜਾਣਕਾਰੀ ਦੇ ਅਨੁਸਾਰ ਔਰਤ ਨੂੰ ਕੋਈ ਸੱਟ ਨਹੀਂ ਲੱਗੀ ਪਰ ਉਸ ਵਿਅਕਤੀ ਦੀ ਹਾਲਤ ਨਾਜ਼ੁਕ ਦੱਸੀ ਜਾ ਰਹੀ ਹੈ।
ਜਾਹਨਵੀ ਕੰਦੂਲਾ ਦੇ ਲਈ ਨਿਆਂ ਮੰਗ ਰਹੇ ਦੱਖਣ ਏਸ਼ੀਆਈ ਭਾਈਚਾਰੇ ਦੇ ਲੋਕਾਂ ਨੇ ਸਿਆਟਲ ਦੇ ਮੇਅਰ ਅਤੇ ਚੋਟੀ ਦੇ ਅਧਿਕਾਰੀਆਂ ਦੇ ਨਾਲ ਮੁਲਾਕਾਤ ਕੀਤੀ। ਉਹਨਾਂ ਉਸ ਥਾਂ ਉਤੇ ਰੈਲੀ ਕੱਢੀ ਜਿੱਥੇ ਭਾਰਤੀ ਵਿਦਿਆਰਥਣ ਦੀ ਪੁਲਿਸ ਦੀ ਤੇਜ਼ ਰਫ਼ਤਾਰ ਕਾਰ ਨਾਲ ਟਕਰਾਉਣ ਤੋਂ ਬਾਅਦ ਮੌਤ ਹੋ ਗਈ। ਮੇਅਰ ਨੇ ਇਸ ਮੌਕੇ ਜ਼ੋਰ ਦਿੱਤਾ ਹੈ ਕਿ ਸ਼ਹਿਰ ਦੇ ਪ੍ਰਸ਼ਾਸਨ ਅਤੇ ਲੋਕਾਂ ਵਿਚਾਲੇ ਭਰੋਸਾ ਬਹਾਲ ਕਰਨ ਦੀ ਲੋੜ ਹੈ। ਉਹਨਾਂ ਇਸ ਹਾਦਸੇ ਲਈ ਭਾਈਚਾਰੇ ਦੇ ਨਾਲ ਡੂੰਘੀ ਸੰਵੇਦਨਾ ਵੀ ਜ਼ਾਹਿਰ ਕੀਤੀ। ਮੇਅਰ ਨੇ ਕਿਹਾ ਹੈ ਕਿ ਉਹ ਭਾਰਤੀ ਭਾਈਚਾਰੇ ਦੇ ਨਾਲ ਖੜੇ ਨੇ ਅਤੇ ਜੋ ਵੀ ਗੈਰ ਸੰਵੇਦਨਸ਼ੀਲ ਅਤੇ ਮੰਦਭਾਗੀਆਂ ਟਿੱਪਣੀਆਂ ਕੀਤੀਆਂ ਗਈਆਂ ਨੇ ਯਕੀਨੀ ਬਣਾਇਆ ਜਾ ਰਿਹਾ ਹੈ ਕਿ ਉਹਨਾਂ ਦੇ ਲਈ ਸਾਡੀ ਮੁਆਫੀ ਦੀ ਭਾਵਨਾ ਨੂੰ ਭਾਈਚਾਰੇ ਅਤੇ ਪੀੜਤ ਪਰਿਵਾਰ ਮਹਿਸੂਸ ਕਰ ਸਕਣ। ਈਰਾਨ ਨੇ ਆਖਿਰਕਾਰ 5 ਅਮਰੀਕੀ ਨਾਗਰਿਕਾਂ ਨੂੰ ਰਿਹਾ ਕਰ ਦਿੱਤਾ ਹੈ। ਇਹ ਅਮਰੀਕੀ ਨਾਗਰਿਕ 2015 ਤੋਂ ਈਰਾਨ ਦੀ ਹਿਰਾਸਤ ਵਿੱਚ ਸਨ। ਇਸ ਦੇ ਬਦਲੇ ਅਮਰੀਕਾ ਨੇ ਈਰਾਨ ਤੋਂ ਜ਼ਬਤ ਕੀਤੇ 6 ਅਰਬ ਡਾਲਰ ਵਾਪਸ ਕਰ ਦਿੱਤੇ ਨੇ। ਇਹ ਅਮਰੀਕੀ ਨਾਗਰਿਕ ਹੁਣ ਅਮਰੀਕਾ ਦੇ ਲਈ ਰਵਾਨਾ ਹੋ ਚੁੱਕੇ ਨੇ। ਅਮਰੀਕੀ ਨਾਗਰਿਕਾਂ ਦੀ ਰਿਹਾਈ ਦੇ ਨਾਲ ਪਿਛਲੇ 1 ਸਾਲ ਤੋਂ ਚੱਲ ਰਹੀ ਕੋਸ਼ਿਸ਼ ਆਖਿਰਕਾਰ ਸਫਲ ਹੋ ਚੁੱਕੀ ਹੈ ਅਤੇ ਸਾਰਿਆਂ ਨੂੰ ਆਜ਼ਾਦੀ ਮਿਲ ਗਈ ਹੈ। ਰਿਹਾ ਕੀਤੇ ਗਏ ਅਮਰੀਕੀ ਨਾਗਰਿਕਾਂ ਦੇ ਪਰਿਵਾਰਾਂ ਨੇ ਰਾਸ਼ਟਰਪਤੀ ਜੋ ਬਾਈਡਨ ਦਾ ਧੰਨਵਾਦ ਕੀਤਾ। ਬਾਈਡਨ ਨੇ ਇੱਕ ਬਿਆਨ ਜਾਰੀ ਕਰਕੇ ਕਿਹਾ ਹੈ ਕਿ ਈਰਾਨ ਦੇ ਵਿੱਚ ਕੈਦ 5 ਬੇਕਸੂਰ ਅਮਰੀਕੀ ਨਾਗਰਿਕ ਆਖਿਰਕਾਰ ਘਰ ਆ ਰਹੇ ਨੇ। ਜ਼ਿਕਰਯੋਗ ਹੈ ਕਿ ਇਨੀ ਦਿਨੀ ਅਮਰੀਕਾ ਅਤੇ ਈਰਾਨ ਵਿਚਾਲੇ ਤਣਾਅ ਆਪਣੇ ਸਿਖਰ ਉੱਤੇ ਹੈ ਅਤੇ ਬਾਈਡਨ ਨੇ ਹਜ਼ਾਰਾਂ ਫੌਜੀ ਖਾੜੀ ਦੇ ਵਿੱਚ ਭੇਜੇ ਨੇ। ਅਜਿਹੇ ਦੇ ਵਿੱਚ ਈਰਾਨ ਅਤੇ ਅਮਰੀਕਾ ਵਿਚਾਲੇ ਸਹਿਮਤੀ ਬਣਨ ਦੇ ਨਾਲ ਦੁਨੀਆ ਲਈ ਸ਼ਾਂਤੀ ਦੀ ਉਮੀਦ ਬਜੀ ਹੈ। ਅਮਰੀਕਾ ਦੀ ਪੁਲਾੜ ਏਜੰਸੀ ਨਾਸਾ ਨੇ UFO ਉੱਤੇ ਆਧਾਰਿਤ ਆਪਣੀ ਰਿਪੋਰਟ ਜਾਰੀ ਕੀਤੀ ਹੈ। ਇਹ ਰਿਪੋਰਟ ਨਾਸਾ ਨੇ ਲਗਭਗ 1 ਸਾਲ ਤੱਕ UFO ਦਾ ਅਧਿਐਨ ਕਰਨ ਤੋਂ ਬਾਅਦ ਜਾਰੀ ਕੀਤੀ ਹੈ। ਨਾਸਾ ਦੀ ਇਸ 33 ਪੰਨਿਆਂ ਦੀ ਰਿਪੋਰਟ ਦੇ ਵਿੱਚ UFO ਨੂੰ ਸਾਡੇ ਗ੍ਰਹਿ ਦੇ ਸਭ ਤੋਂ ਵੱਡੇ ਰਹੱਸਾਂ ਦੇ ਵਿੱਚੋਂ ਇੱਕ ਦੱਸਿਆ ਗਿਆ ਹੈ। ਇਸ ਰਿਪੋਰਟ ਨੂੰ ਜਾਰੀ ਕਰਦਿਆਂ ਅਮਰੀਕੀ ਪੁਲਾੜ ਏਜੰਸੀ ਦੇ ਮੈਨੇਜਰ ਬਿਲ ਨੈਲਸਨ ਨੇ ਕਿਹਾ ਹੈ ਕਿ ਉਹਨਾਂ ਦਾ ਮੰਨਣਾ ਹੈ ਕਿ ਧਰਤੀ ਤੋਂ ਇਲਾਵਾ ਬ੍ਰਹਿਮੰਡ ਦੇ ਵਿੱਚ ਜੀਵਨ ਵੀ ਹੈ। In June of last year, NASA commissioned an independent study team to examine unidentified anomalous phenomena. We did so with a few goals in mind. First, to examine how NASA can use our expertise and instruments to study UAP from a scientific perspective. Second, shift the conversation about UAP from sensationalism to science, and to make sure that whatever we find or whatever we recommend, to make sure that information is shared transparently around the world. There's a global fascination with UAP. On my travels, one of the first questions I often get is about these sightings. And much of that fascination is due to the unknown nature of it. Think about it. Most UAP sightings result in very limited data. That makes it even more difficult to draw scientific conclusions about the nature of UAP. What is the mathematical probability that there is life out there in the universe? And if you calculate in billions of stars, in billions of galaxies, that there's replicated what I just said, another stony planet. The answer was, what's the likelihood? At least 1 trillion. That's from our scientists. They worked to develop recommendations about how NASA could better examine them from a scientific perspective. And the top takeaway from the study is that there is a lot more to learn. The NASA independent study team did not find any evidence that UAP have an extraterrestrial origin. But we don't know what these UAP are. ਨਿਊਯਾਰਕ ਦੇ ਵਿੱਚ SDG ਸੰਮੇਲਨ ਦੀ ਸ਼ੁਰੂਆਤ ਹੋ ਚੁੱਕੀ ਹੈ। ਇਹ ਸੰਮੇਲਨ 2030 ਤੱਕ ਉੱਚ ਪੱਧਰੀ ਰਾਜਨੀਤਿਕ ਮਾਰਗਦਰਸ਼ਨ ਦੇ ਨਾਲ ਟਿਕਾਊ ਵਿਕਾਸ ਟੀਚਿਆਂ ਵੱਲ ਤੇਜ਼ੀ ਨਾਲ
ਪ੍ਰਗਤੀ ਦੇ ਇੱਕ ਨਵੇਂ ਪੜਾਅ ਦੀ ਸ਼ੁਰੂਆਤ ਨੂੰ ਦਰਸਾਉਂਦਾ ਹੈ। ਇਸ ਮੌਕੇ ਸੰਯੁਕਤ ਰਾਸ਼ਟਰ ਦੇ ਸਕੱਤਰ ਜਨਰਲ ਐਂਟੋਨੀਓ ਗੁਤਾਰੇਸ ਨੇ ਆਪਣੀ ਸ਼ੁਰੂਆਤੀ ਟਿੱਪਣੀ ਦੇ ਵਿੱਚ ਕਿਹਾ ਹੈ ਕਿ ਅੱਜ SDG ਨੂੰ ਇੱਕ ਗਲੋਬਲ ਬਚਾਅ ਯੋਜਨਾ ਦੀ ਲੋੜ ਹੈ ਤਾਂ ਜੋ ਇਸ ਦੇ ਟੀਚਿਆਂ ਨੂੰ ਸਮੇਂ ਸਿਰ ਹਾਸਲ ਕੀਤਾ ਜਾ ਸਕੇ। 8 years ago, member states gathered in the hall to adopt the Sustainable Development Goals. With the world watching, including 193 young people in the balcony holding blue lamps of hope, you made a solemn promise. A promise to build a world of health, progress and opportunity for all. A promise to leave no one behind. And a promise to pay for it. This was not a promise made to one another as diplomats from the comfort of this chamber. It was always a promise to people. People crushed under the grinding wheels of poverty. People starving in a world of plenty. Children denied a seat in a classroom. Families fleeing conflict, seeking a better life. Parents watching helplessly as their children die of preventable disease. People losing hope because they can't find a job or a safety net when they need it. Entire communities literally on devastation's doorstep because of changing climate. So the SDGs aren't just a list of goals. They carry the hopes, dreams, rights and expectations of people everywhere. And they provide the surest path to living up to our obligations under the Universal Declaration of Human Rights, now in its 75th year. Yet today, only 15% of the targets are on track, and many are going in reverse. Instead of leaving no one behind, we risk leaving the SDGs behind. So, Excellencies, the SDGs need a global rescue plan. And I'm deeply encouraged by the detailed and wide-ranging draft political declaration under consideration here today. ਯੂਰਪੀਅਨ ਯੂਨੀਅਨ ਦੀ ਵਿਦੇਸ਼ ਨੀਤੀ ਦੇ ਮੁਖੀ ਜੋਸੇਪ ਬੋਰੇਲ ਨੇ ਨਿਊਯਾਰਕ ਦੇ ਵਿੱਚ ਸੰਯੁਕਤ ਰਾਸ਼ਟਰ ਮਹਾਸਭਾ ਦੇ ਬਾਹਰ ਬਲਾਕ ਦੇ ਵਿਦੇਸ਼ ਮੰਤਰੀਆਂ ਦੀ ਮੀਟਿੰਗ ਤੋਂ ਬਾਅਦ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਹੋਏ ਕਿਹਾ ਹੈ ਕਿ ਅਸੀਂ ਫਰਾਂਸ ਦੇ ਰਾਜਦੂਤ ਦੀ ਸਥਿਤੀ ਨੂੰ ਲੈ ਕੇ ਆਪਣੀ ਏਕਤਾ ਜ਼ਾਹਿਰ ਕੀਤੀ ਹੈ। ਉਹਨਾਂ ਕਿਹਾ ਹੈ ਕਿ ਅਸੀਂ ਆਪਣਾ ਧਿਆਨ ਇਸ ਮੁੱਦੇ ਵੱਲ ਕੇਂਦਰਿਤ ਕਰ ਰਹੇ ਹਾਂ ਤਾਂ ਜੋ ਅਸੀਂ ਜਲਦ ਤੋਂ ਜਲਦ ਫਰਾਂਸ ਦੇ ਰਾਜਦੂਤ ਨੂੰ ਨਾਈਜਰ ਦੇ ਵਿੱਚੋਂ ਕੱਢ ਸਕੀਏ। ਜ਼ਿਕਰਯੋਗ ਹੈ ਕਿ ਪਿਛਲੇ ਹਫ਼ਤੇ ਫਰਾਂਸ ਦੇ ਰਾਸ਼ਟਰਪਤੀ ਇਮੈਨੂਅਲ ਮੈਕਰੋਨ ਨੇ ਕਿਹਾ ਸੀ ਕਿ ਫਰਾਂਸ ਦੇ ਰਾਜਦੂਤ ਅਤੇ ਡਿਪਲੋਮੈਟਾਂ ਨੂੰ ਨਾਈਜਰ ਦੇ ਫੌਜੀਆਂ ਨੇ ਫਰਾਂਸੀਸੀ ਦੂਤਾਵਾਸ ਦੇ ਵਿੱਚ ਬੰਧਕ ਬਣਾ ਲਿਆ ਹੈ। And we also express again our solidarity with France over the situation of its ambassador on the ground. So full solidarity with France and full support to President Bazoum. Remember that we have been the biggest supporter of the region. The biggest supporter in terms of security, development, humanitarian aid, and we have to underline the importance that we attach to the region. We have been directly affected by the events in the Sahel as neighbors, as partners. We insisted on the idea that we need African solutions for African problems, and we stand ready to support further the African Union and ECOWAS. We also reconfirm our support to President Bazoum and praise its courage and determination. It's almost 2 months that President Bazoum is resisting without electricity, surrounded by their former guard, not willing to resign because he considers, and he is, the legal authority in Niger. When you block Ukrainian exports of grains, and we bomb silos and destroy grain storages, you are creating hunger in the world. As simple as that. Putin is directly attacking food supplies, and their prices across the globe are increasing, and we are going to face a scarcity on food
which is the direct consequences of the attack against the infrastructure, that soon later we will issue a statement with the considerations of the ministers about this dialogue between Kosovo and Serbia, facilitated by the European Union. What we want, what we request, is to start implementation based on our proposal without further delay, and this includes the obligation for both parties to fully implement the past dialogue agreements. Needless to say, after what I've been witnessing this summer, the world is no longer heating, the world is boiling. And so many meteorological incidents shows that the climate urgency is a reality more than a prospect. ਸੋ ਫਿਲਹਾਲ ਦੇ ਲਈ ਵਰਲਡ ਨਿਊਜ਼ ਦੇ ਵਿੱਚ ਇੰਨਾ ਹੀ। ਤੇ ਹੁਣ ਮੈਨੂੰ ਇਜਾਜ਼ਤ ਦਿਓ। ਧੰਨਵਾਦ।